ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube ਚੈਨਲ ਜਿਸ ਦਾ ਨਾਮ ਹੈ ਮਾਨ खुद। हाँ जी, एक बेस ਦੇ ਲਈ ਦੇਖ ਸਕਦੇ ਹੋ ਤੇ ਅਸੀਂ ਇੱਕ ਛੋਟੀ ਕੇਸਕੀ ਜੋ ਹੈ ਉਹ ਬੰਨਣ ਜਾ ਰਹੇ ਹਾਂ ਜੋ ਸਿਰਫ ਅੱਧੇ ਮੀਟਰ ਦੀ ਹੈ। ਇਸ ਤੋਂ ਇਲਾਵਾ ਅਸੀਂ ਬੇਸ ਵਾਸਤੇ ਕੋਈ ਵੀ ਵਾਧੂ ਕੱਪੜਾ ਨਹੀਂ ਬੰਨਾਂਗੇ। ਜਿਹੜੇ ਵੀਰ ਇਸ ਤੋਂ ਇਲਾਵਾ ਜੋ ਹੈ ਬੇਸ ਵਾਸਤੇ ਕੱਪੜਾ ਵਾਧੂ ਬੰਨਣਾ ਚਾਹੁੰਦੇ ਨੇ, ਤਿੰਨ ਅਲੱਗ-ਅਲੱਗ ਤਰੀਕਿਆਂ ਦਾ ਜੋ ਬੇਸ ਹੈ ਉਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਇਸ ਤਰੀਕੇ ਨਾਲ 3 ਉਂਗਲਾਂ ਦਾ ਫਰਕ ਰੱਖਦੇ ਹੋਇਆ ਬੇਸ ਜੋ ਹੈ ਬੰਨਾਂਗੇ ਤੇ ਜੋ ਵਾਧੂ ਕੱਪੜਾ ਹੈ ਉਸ ਨੂੰ ਇਸ ਤਰੀਕੇ ਨਾਲ ਫਰੰਟ ਸਾਈਡ ਤੇ ਲੈ ਕੇ ਆ ਕੇ ਉਸਦੀ ਹਲਕੀ ਜਿਹੀ ਗੰਢ ਲਗਾ ਦੇਣੀ ਹੈ ਤੇ ਗੰਢ ਸਾਈਡ ਤੇ ਲਗਾਉਣੀ ਹੈ। ਜਿੱਥੇ ਪਿੰਚ ਲਗਾਉਣਾ ਹੈ ਉਹ ਵਾਲੀ ਜਗ੍ਹਾ ਤੇ ਜਿਹੜੀ ਹੈ ਗੰਢ ਅਸੀਂ ਨਹੀਂ ਲਗਾਵਾਂਗੇ। ਬੇਸ ਬੰਨ੍ਹਣ ਦੇ ਬਾਅਦ ਜੋ ਹੈ ਅਸੀਂ ਹੁਣ 50 ਨੂੰ ਬੰਨਾਂਗੇ। 50 ਨੂੰ ਬੰਨ੍ਹਣ ਲੱਗਿਆ ਇੱਕ ਗੱਲ ਜੋ ਧਿਆਨ ਦੇ ਵਿੱਚ ਰੱਖਣੀ ਹੈ ਕਿ ਜਿਹੜੀ 50 ਹੈ ਉਹ 2 ਉਂਗਲਾਂ ਦਾ ਫਰਕ ਰੱਖਦੇ ਹੋਏ ਬੰਨਣੀ ਹੈ। ਜਿਹੜੇ ਵੀਰਾਂ ਦਾ ਜੋ ਹੈ ਫੇਸ ਲੰਬਾ ਹੈ, ਲੰਬਾਈ ਦੇ ਵਿੱਚ ਫੇਸ ਹੈ, ਉਹ ਜੋ ਹੈ 2.5 ਉਂਗਲਾਂ ਦਾ ਫਰਕ ਰੱਖ ਕੇ ਬੰਨ੍ਹ ਸਕਦੇ ਨੇ। 2.5 ਉਂਗਲਾਂ ਇਸ ਤਰੀਕੇ ਨਾਲ ਮੈਜਰ ਕਰ ਸਕਦੇ ਹੋ। 2 ਉਂਗਲਾਂ ਅਤੇ 1 ਉਂਗਲ ਦਾ ਜਿਹੜਾ ਅੱਧਾ ਹਿੱਸਾ ਜੋ ਹੈ ਕਵਰ ਹੋਵੇ। ਮੱਥਾ ਟੇਕਦੇ ਹਾਂ ਜੋ ਅਸੀਂ ਪੱਗ ਦੀ ਸ਼ੁਰੂਆਤ ਕਰਾਂਗੇ। ਅੱਜ ਦੀ ਸਾਡੀ ਵੀਡੀਓ ਦਾ ਟੌਪਿਕ ਹੈ ਕਿ ਜਿਹੜੇ ਵੀਰਾਂ ਕੋਲ ਵੱਟ ਨਹੀਂ ਪੈਂਦੇ ਉਹ ਵੱਟ ਕਿਵੇਂ ਪਾਉਣ, ਉਹ ਜਿਹੜਾ ਟੌਪਿਕ ਹੈ ਇਸ ਵੀਡੀਓ ਦੇ ਵਿੱਚ ਕਵਰ ਕੀਤਾ ਹੈ। ਸੋ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਦੇਖੋਗੇ ਤਾਂ ਜਿਹੜੀ ਤੁਹਾਡੇ ਪੈਸਾ ਵਸੂਲ ਵੀਡੀਓ ਹੋਏਗੀ ਇੱਕ ਤਰੀਕੇ ਨਾਲ ਪੂਰੀ। ਹੁਣ ਦੇਖੋ ਜੀ, ਇਸ ਤਰੀਕੇ ਨਾਲ ਪੱਲਾ ਜਿਹੜਾ ਪਤਲਾ ਹੋਣਾ ਚਾਹੀਦਾ ਅੱਖਾਂ ਵਾਲੀ ਸਾਈਡ ਤੋਂ ਤੁਹਾਡਾ ਪੂਰਾ, ਫਿਰ ਹੀ ਜਿਹੜੇ ਪਹਿਲੇ ਪੱਲੇ ਦੇ ਵਿੱਚ ਵੀ ਵੱਟ ਪੈਂਦੇ ਨੇ। ਪਹਿਲਾ ਪੱਲਾ ਜਿਹੜਾ ਕਈ ਵੀਰਾਂ ਦਾ ਖਿਸਕ ਵੀ ਜਾਂਦਾ ਹੈ, ਉਹ ਦਿੱਕਤ ਨੂੰ ਕਿਵੇਂ ਟੈਕਲ ਕਰਨਾ ਉਹ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਹੁਣ ਨਾਲ ਦੀ ਨਾਲ ਹੀ ਦੇਖੋ, ਪੱਲਾ ਪਤਲਾ ਹੋਣ ਦੇ ਕਾਰਨ ਜਿਹੜੇ ਵੱਟ ਇਸ ਦੇ ਵਿੱਚ ਜ਼ਿਆਦਾ ਪੈਂਦੇ ਨੇ, ਇਹ ਗੱਲ ਖਾਸ ਧਿਆਨ ਵਿੱਚ ਰੱਖਣਾ ਤੁਸੀਂ। ਦੇਖੋ ਜੀ, ਪਹਿਲਾਂ ਜੋ ਹੈ ਤੁਸੀਂ ਇਸ ਤਰੀਕੇ ਨਾਲ ਪੱਲਾ ਰੱਖ ਸਕਦੇ ਹੋ ਨੱਕ ਦੀ ਸੇਧ ਤੋਂ ਜਿੱਥੇ 50 ਹੈ ਉਹ ਵਾਲੀ ਜਗ੍ਹਾ ਤੋਂ ਸੈਂਟਰ ਬਣਾ ਕੇ ਪੱਲੇ ਦਾ ਰੱਖ ਸਕਦੇ ਹੋ। ਕਈ ਵੀਰ ਕੀ ਕਰਦੇ ਨੇ ਕਿ ਇਸ ਤਰੀਕੇ ਨਾਲ ਦੇਖੋ ਪਿੰਚ ਉਂਗਲ ਅਤੇ ਅੰਗੂਠੇ ਦੀ ਮਦਦ ਦੇ ਨਾਲ ਪਿੰਚ ਲਗਾ ਕੇ ਅਤੇ ਵੱਟਾਂ ਨੂੰ ਜਿਹੜਾ ਥੱਲੇ ਨੂੰ ਖਿੱਚ ਕੇ ਲੈ ਕੇ ਆਇਆ ਕਰੋ। ਸਿੰਗਲ ਪੱਲਾ ਹੋਏਗਾ ਅਤੇ ਆਰਾਮ ਦੇ ਨਾਲ ਜਿਹੜੇ ਵੱਟ ਵੀ ਖਿਸਕ ਕੇ ਥੱਲੇ ਨੂੰ ਆ ਜਾਂਦੇ ਨੇ ਅਤੇ ਆਰਾਮ ਦੇ ਨਾਲ ਜਿਹੜੇ ਵੱਟ ਪੈਂਦੇ ਨੇ। ਹੁਣ ਵੀਰ ਕੀ ਕਰਦੇ ਨੇ ਕਈ ਕਿ ਜਿਹੜਾ ਸੈਂਟਰ ਹੈ ਉਹ ਕਿਸ ਤਰੀਕੇ ਨਾਲ ਬਣਾਉਂਦੇ ਨੇ, ਇਸ ਤਰੀਕੇ ਨਾਲ ਸੈਂਟਰ ਬਣਾ ਲੈਂਦੇ ਨੇ। ਨੱਕ ਦੀ ਸੇਧ ਤੋਂ ਦੇਖੋ ਜੀ ਉਹ ਵਾਲੀ ਜਗ੍ਹਾ 'ਤੇ ਉੱਪਰੋਂ ਸੈਂਟਰ ਬਣਾ ਲੈਂਦੇ ਨੇ ਕਾਫੀ ਉੱਚਾ। ਪੱਗ ਬੰਨ੍ਹਣ ਦੇ ਬਾਅਦ ਜਿਹੜੀ ਹੈ ਸਾਈਡ 'ਤੇ ਹੋਰ ਚੱਲ ਜਾਂਦੀ ਹੈ ਅਤੇ ਜਿਹੜੀ ਹੈ ਮੱਥਾ ਵੱਡਾ ਦਿਖਾਈ ਦਿੰਦਾ ਅਤੇ ਪੱਗ ਦੀ ਜਿਹੜੀ ਸ਼ੇਪ ਹੈ ਉਹ ਸਹੀ ਦਿਖਾਈ ਨਹੀਂ ਦਿੰਦੀ। ਸੋ ਤੁਸੀਂ ਕੋਸ਼ਿਸ਼ ਕੀ ਕਰਨੀ ਹੁੰਦੀ ਹੈ ਕਿ ਨੱਕ ਦੀ ਸੇਧ ਤੋਂ ਜਾਂ ਥੋੜ੍ਹਾ ਜਿਹਾ ਸਾਈਡ ਤੋਂ ਜਿੱਥੇ 50 ਦੇ ਨਾਲ ਲੱਗਾ ਹੈ ਉਹ ਵਾਲੀ ਸੇਧ ਤੋਂ ਬਸ ਸੈਂਟਰ ਬਣਾਉਣਾ ਹੁੰਦਾ ਇਸ ਚੀਜ਼ ਦਾ ਸ਼ੁਰੂਆਤ ਦੇ ਵਿੱਚ। 50 ਦੇ ਥੱਲੇ ਵਾਲੀ ਸਾਈਡ ਤੋਂ ਉਸ ਦੇ ਨਾਲ ਜਿਹੜੀ ਹੈ ਤੁਹਾਡੀ ਪੱਗ ਦੀ ਸ਼ੇਪ ਹੈ ਉਹ ਵੀ ਸਹੀ ਰਹਿੰਦੀ ਹੈ ਅਤੇ ਜਿਹੜੇ ਵੱਟ ਉਹ ਵੀ ਸਹੀ ਪੈ ਜਾਂਦੇ ਨੇ ਤੁਹਾਡੇ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਹੈ ਸਿੰਗਲ ਪੱਲੇ ਦੇ ਨਾਲ ਵੱਟ ਪਾ ਕੇ ਦਿਖਾਵਾਂਗੇ ਜ਼ਿਆਦਾ ਵੱਟ ਕਿਵੇਂ ਪਾਈ ਜਾਂਦੇ ਨੇ। ਜੇ 2 ਪੱਲਿਆਂ ਦੀ ਵਰਤੋਂ ਕਰਦੇ ਹੋ ਵੱਟ ਕਿਵੇਂ ਜ਼ਿਆਦਾ ਪਾਉਣੇ ਨੇ ਉਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ ਤੁਹਾਨੂੰ। ਹੁਣ ਬੈਕ ਸਾਈਡ 'ਤੇ ਪਿੰਚ ਲਗਾਉਣਾ ਲਾਜ਼ਮੀ ਹੈ। ਪਿੰਚ ਨਹੀਂ ਲਗਾਓਗੇ ਤਾਂ ਤੁਹਾਡੀ ਜਿਹੜੀ ਪੱਗ ਹੈ ਉੱਪਰ ਨੂੰ ਚੁੱਕੀ ਜਾਵੇਗੀ। ਅਗਲੇ ਆਉਣ ਵਾਲੇ ਪੱਲਿਆਂ ਦੇ ਵਿੱਚ ਤੁਹਾਨੂੰ ਉਹ ਦਿੱਕਤ ਕਿਵੇਂ ਆਉਂਦੀ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸ ਦੇਵਾਂਗੇ। ਦੇਖੋ ਜੀ, ਇਸ ਤਰੀਕੇ ਦੇ ਨਾਲ ਪੂਣੀ ਦੀ ਵਰਤੋਂ ਕਰਨੀ ਹੈ ਸੱਜੀ ਸਾਈਡ ਤੋਂ ਤਾਂ ਜੋ ਤੁਹਾਡੇ ਵੱਟ ਆਸਾਨੀ ਦੇ ਨਾਲ ਪੈਣ। ਬਾਹਰ ਵਾਲੀ ਸਾਈਡ ਜਿਹੜੀ ਬਾਹਰੋਂ ਦਿਖਾਈ ਦਿੰਦੀ ਹੈ, ਠੀਕ ਹੈ ਜੀ, ਉਸ ਨੂੰ ਜਿਹੜਾ ਹੈ ਥੋੜ੍ਹਾ ਜ਼ਿਆਦਾ ਖੋਲ੍ਹ ਕੇ ਰੱਖਣਾ ਹੈ ਬਜਾਏ ਅੰਦਰ ਵਾਲੀ ਸਾਈਡ ਤੋਂ ਜਿਹੜੀ ਸਿਰ ਦੇ ਨਾਲ ਲੱਗਣੀ ਹੈ। ਇਹ ਅੰਦਰ ਵਾਲੀ ਸਾਈਡ ਹੈ ਅਤੇ ਇਹ ਰਹੀ ਬਾਹਰ ਵਾਲੀ ਸਾਈਡ। ਇਸ ਨੂੰ ਜੋ ਹੈ 4 ਉਂਗਲਾਂ ਘੱਟੋ ਘੱਟ ਜਿਹੜਾ 4 ਉਂਗਲਾਂ ਦਾ ਫਰਕ ਤੁਹਾਡਾ ਹੋਣਾ ਚਾਹੀਦਾ ਹੈ ਪੱਲੇ ਦੇ ਵਿੱਚ। ਜਿਹੜਾ ਬਾਹਰ ਵਾਲਾ ਪੱਲਾ ਹੈ ਉਹ 4 ਉਂਗਲਾਂ ਜਿਹੜਾ ਵੱਧ ਖੋਲ੍ਹ ਕੇ ਰੱਖਣਾ ਹੈ ਤਾਂ ਜੋ ਆਸਾਨੀ ਆਵੇ ਵੱਟ ਪਾਉਣ ਦੇ ਵਿੱਚ ਸਾਨੂੰ ਬਾਅਦ ਵਿੱਚ। ਠੀਕ ਹੈ ਜੀ, ਇਸ ਤਰੀਕੇ ਨਾਲ ਉੱਪਰ ਵਾਲੀ ਸਾਈਡ ਤੋਂ ਜਿਹੜਾ ਪੱਲੇ ਨੂੰ ਪਹਿਲਾਂ ਸੈੱਟ ਕਰਦੇ ਹੋਏ ਥੱਲੇ ਵਾਲੀ ਸਾਈਡ ਤੱਕ ਲੈ ਕੇ ਆਉਣਾ ਹੈ। ਦੇਖੋ ਜੀ, ਪੱਲਾ ਪਤਲਾ ਹੋਣ ਕਾਰਨ ਸਿੰਗਲ ਪੱਲਾ ਸੀ ਨਾ ਬਾਹਰ ਵਾਲਾ, ਇਸ ਕਰਕੇ ਦੇਖੋ ਜੀ ਸਿੰਗਲ ਪੱਲਾ ਹੈ ਅਤੇ ਜਿਹੜੇ ਵੱਟ ਵੀ ਇਹਦੇ ਬਾਹਰ ਵਾਲੀ ਸਾਈਡ 'ਤੇ ਦਿਖਾਈ ਰਹੇ ਨੇ। ਖੱਬਾ ਹੱਥ ਇੰਨੀ ਦੂਰ ਰੱਖਿਆ ਕਰੋ ਜਿਹੜਾ ਬੈਕ ਸਾਈਡ ਤੱਕ ਪੱਗ ਨੂੰ ਲੈ ਕੇ ਜਾ ਸਕੇ। ਠੀਕ ਹੈ ਜੀ, ਅਤੇ ਇਸ ਤਰੀਕੇ ਨਾਲ ਉੱਪਰ ਵਾਲੀ ਸਾਈਡ ਤੋਂ ਪੱਲੇ ਨੂੰ ਸੈੱਟ ਕਰਨ ਦੇ ਬਾਅਦ ਹੁਣ ਜਿਹੜਾ ਪਿੰਚ ਲਗਾਵਾਂਗੇ ਅਤੇ ਜਿਹੜੇ ਵੱਟ ਨੂੰ ਉਹਨਾਂ ਦੀ ਜਗ੍ਹਾ 'ਤੇ ਰੱਖ ਦੇਵਾਂਗੇ। ਅਜੇ ਸਿਰਫ ਵੱਟਾਂ ਨੂੰ ਫਰੋਲ ਕੇ ਰੱਖਣਾ ਹੈ, ਵੱਟਾਂ ਨੂੰ ਸੰਘਣਾ ਅਖੀਰ 'ਤੇ ਕਰਕੇ ਦਿਖਾਵਾਂਗੇ ਤੁਹਾਨੂੰ। ਪੱਗ ਬੰਨ੍ਹਣ ਤੋਂ ਬਾਅਦ ਇਸ ਤਰੀਕੇ ਨਾਲ ਅੰਗੂਠਾ ਅਤੇ ਮਿਡਲ ਫਿੰਗਰ ਦੀ ਵਰਤੋਂ ਕਰਦਾ ਜਿਹੜਾ ਪਿੰਚ ਨੂੰ ਲਗਾਉਣਾ ਹੈ। ਪਿੰਚ ਪ੍ਰੋਬਲਮ ਜਿਨ੍ਹਾਂ ਨੂੰ ਆਉਂਦੀ ਉਹ ਪਿੰਚ ਪ੍ਰੋਬਲਮ ਵਾਲੀ ਵੀਡੀਓ ਦੇਖ ਲੈਣ, ਉਹਨਾਂ ਦਾ ਜੋ ਹੈ ਸਮਾਧਾਨ ਮਿਲ ਜਾਏਗਾ ਤੁਹਾਨੂੰ। ਇਸ ਦੇਖੋ ਜੀ, ਜੇ ਸਾਡਾ ਬੇਸ ਭਾਰਾ ਹੁੰਦਾ ਤਾਂ ਜੋ ਅਸੀਂ ਅੱਖ ਦੀ ਪੁਤਲੀ ਦੀ ਸੇਧ ਤੋਂ ਜੋ ਹੈ ਪਿੰਚ ਲਗਾਉਣਾ ਸੀ। ਹੁਣ ਸਾਡਾ ਬੇਸ ਹਲਕਾ ਹੈ, ਛੋਟੀ ਪਟਕੀ ਹੈ ਸਿਰਫ, ਇਸ ਕਰਕੇ ਜਿਹੜਾ ਪਿੰਚ ਹੈ ਇੱਕ ਉਂਗਲ ਅੱਗੇ ਲਗਾਵਾਂਗੇ। ਠੀਕ ਹੈ ਜੀ, ਪਿੰਚ ਲਗਾਉਣ ਦਾ ਤਰੀਕਾ ਬਹੁਤ ਹੀ ਆਸਾਨ ਹੈ। ਜੇ ਇਸ ਤਰੀਕੇ ਨਾਲ ਪਿੰਚ ਲਗਾਓਗੇ ਤਾਂ ਵੱਟ ਜਿਹੜੇ ਆਟੋਮੈਟਿਕਲੀ ਪੈ ਜਾਂਦੇ ਨੇ। ਇਸ ਤਰੀਕੇ ਨਾਲ ਬਸ ਪਿੰਚ ਲਗਾਇਆ ਅਤੇ ਦੇਖੋ ਜੀ ਖੱਬੀ ਸਾਈਡ 'ਤੇ ਜਿਹੜੇ ਵੱਟਾਂ ਵਾਲੀ ਸਾਈਡ ਹੈ ਉਹ ਵਾਲੀ ਜਗ੍ਹਾ 'ਤੇ ਵੱਟ ਆਪਣੇ ਆਪ ਦਿਖਾਈ ਦੇ ਰਹੇ ਨੇ। ਹੁਣ ਤੁਸੀਂ ਇੱਥੇ ਕਰਨਾ ਕੀ ਹੈ, ਇਹ ਤੁਹਾਡਾ ਇੱਥੇ ਕੰਮ ਇਹ ਹੈ ਕਿ ਬਸ ਤੁਸੀਂ ਵੱਟਾਂ ਨੂੰ ਟਿਕਾ ਕੇ ਰੱਖ ਕੇ ਅਤੇ ਉਹਨਾਂ ਨੂੰ ਫਰੋਲ ਕੇ ਰੱਖਣਾ ਹੈ ਬਸ। ਜਿਹੜੇ ਵੱਟ ਹੈ ਅਖੀਰ ਦੇ ਉੱਪਰ ਤੁਹਾਨੂੰ ਦੱਸਾਂਗੇ ਕਿ ਸੰਘਣੇ ਕਿਵੇਂ ਕਰਨੇ ਨੇ। ਜੇ ਇਸੇ ਤਰੀਕੇ ਨਾਲ ਰੱਖਣਾ ਚਾਹੋ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ, ਬਸ ਤੁਸੀਂ ਫਰੋਲ ਕੇ ਰੱਖਣੇ ਨੇ ਵੱਟ। ਹੁਣ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਚੀਜ਼ ਕਰਕੇ ਦਿਖਾਵਾਂਗੇ। ਇਸ ਤਰੀਕੇ ਦੇ ਨਾਲ ਅੰਗੂਠੇ ਅਤੇ ਉਂਗਲ ਦੀ ਵਰਤੋਂ ਦੇ ਨਾਲ ਦੇਖੋ ਪਿੰਚ ਕਰਕੇ ਅਤੇ ਬਸ ਵੱਟਾਂ ਨੂੰ ਕੱਢਣਾ ਹੁੰਦਾ ਹੈ ਬਾਹਰ ਨੂੰ। ਉੱਪਰ ਵਾਲੇ ਵੱਟਾਂ ਨੂੰ ਖਿੱਚ ਕੇ ਥੱਲੇ ਨੂੰ ਲੈ ਕੇ ਆਉਣਾ ਹੁੰਦਾ ਹੈ ਅਤੇ ਜਿਹੜੇ ਇੱਕ ਦੂਜੇ ਦੇ ਥੱਲੇ ਵੱਟ ਦੱਬੇ ਹੁੰਦੇ ਨੇ ਉਹਨਾਂ ਨੂੰ ਦੇਖੋ ਇਸ ਤਰੀਕੇ ਨਾਲ ਫਰੋਲ ਕੇ ਰੱਖਣਾ ਹੁੰਦਾ ਹੈ। ਟਾਈਟ ਪੱਗ ਬਿਲਕੁਲ ਨਹੀਂ ਬੰਨਣੀ, ਇਹ ਗੱਲ ਤੁਸੀਂ ਯਾਦ ਰੱਖ ਲੈਣਾ। ਠੀਕ ਹੈ ਜੀ, ਅਤੇ ਪੱਗ ਜਿਹੜੀ ਬਿਲਕੁਲ ਢਿੱਲੀ ਵੀ ਨਹੀਂ ਬੰਨਣੀ, ਨੋਰਮਲ ਜੀ ਪੱਗ ਬੰਨਣੀ ਹੈ। ਨੋਰਮਲ ਜੀ ਦੇਖੋ ਕੱਸ ਪਾਉਣ ਦੇ ਬਾਅਦ ਪਿੰਚ ਲਗਾਓਗੇ ਤਾਂ ਆਪਣੇ ਆਪ ਜਿਹੜੇ ਵੱਟਾਂ ਵਾਲਾ ਪਾਸਾ ਥੋੜ੍ਹਾ ਜਿਹਾ ਢਿੱਲਾ ਹੋ ਜਾਏਗਾ। ਇਹ ਪਾਸਾ ਥੋੜ੍ਹਾ ਢਿੱਲਾ ਹੀ ਰਹਿਣ ਦੇਣਾ ਤੁਸੀਂ, ਇਹ ਪਾਸਾ ਤੁਹਾਡਾ ਢਿੱਲਾ ਰਹੇਗਾ ਅਤੇ ਬਾਅਦ ਵਿੱਚ ਜਦੋਂ ਤੁਸੀਂ ਪੱਗ ਬੰਨ੍ਹਣ ਤੋਂ ਅਖੀਰ 'ਤੇ ਜਦੋਂ ਤੁਸੀਂ ਡਿਟੇਲ ਦੇਣੀ ਹੈ ਪੱਗ ਨੂੰ ਤਾਂ ਤੁਸੀਂ ਖੁਦ ਦੇਖਿਓ ਕਿ ਕਿੰਨੀ ਆਸਾਨੀ ਦੇ ਨਾਲ ਜਿਹੜੇ ਵੱਟਾਂ ਦੇ ਵਿੱਚ
ਜਿਹੜੀ ਆ ਸਾਡੀ ਆਪਣੀ ਵਟਾਂ ਜਿਹੜੇ ਵੱਟ ਆ ਉਹ ਕਿੰਨੀ ਨਿਖਰ ਕੇ ਆਉਂਦੇ ਨੇ ਬਾਹਰ। ਹੁਣ ਬੈਕ ਸਾਈਡ ਤੋਂ ਪਿੰਚ ਲਗਾਉਣਾ ਕਿਉਂ ਲਾਜ਼ਮੀ ਹੈ? ਦੇਖੋ ਜੇ ਪਿੰਚ ਨਾ ਲਗਾਓਗੇ ਇਸੇ ਤਰੀਕੇ ਦੇ ਨਾਲ ਪੱਲਾ ਤੁਰ ਜਾਏਗਾ। ਜਿਹੜੀ ਸ਼ੇਪ ਹੈ ਔਕਵਰਡ ਜਿਹੀ ਹੈਗੀ, ਜਿਹੜੇ ਸੱਜੀ ਸਾਈਡ ਤੋਂ ਸ਼ੇਪ ਨਹੀਂ ਆਉਂਦੀ ਨਾ ਵੀਰਾਂ ਦੇ, ਉਹ ਇਸੇ ਕਰਕੇ ਨਹੀਂ ਆਉਂਦੀ ਕਿਉਂਕਿ ਜਿਹੜਾ ਬੈਕ ਸਾਈਡ ਦਾ ਪਿੰਚ ਨਹੀਂ ਲਗਾਉਂਦੇ। ਰੀੜ੍ਹ ਦੀ ਹੱਡੀ ਦੀ ਸਿਹਤ ਜੋ ਹੈ ਬੈਕ ਸਾਈਡ ਦਾ ਪਿੰਚ ਲਗਾਉਣਾ ਹੁੰਦਾ ਹੈ ਬੈਕ ਸਾਈਡ ਟਰਬਨ ਤੋਂ। ਉਸ ਦੇ ਨਾਲ ਜਿਹੜਾ ਤੁਹਾਡੇ ਸੱਜੀ ਸਾਈਡ ਦੇ ਉੱਪਰ ਵਾਲੇ ਪੱਲੇ ਨੇ ਅਤੇ ਸੱਜੀ ਸਾਈਡ ਦੀ ਜਿਹੜੀ ਸ਼ੇਪ ਹੈ ਉਹ ਪ੍ਰੋਪਰਲੀ ਸਹੀ ਹੁੰਦੀ ਹੈ। ਹੁਣ ਦੇਖੋ ਫਿਰ ਤੋਂ ਇਸੇ ਤਰੀਕੇ ਦੇ ਨਾਲ ਅੰਦਰ ਵਾਲਾ ਪਾਸਾ ਘੱਟ ਖੋਲ੍ਹਣਾ ਹੈ ਅਤੇ ਬਾਹਰ ਵਾਲਾ ਪਾਸਾ ਜ਼ਿਆਦਾ ਬੰਦ ਪਾਸੇ ਨੂੰ ਉੱਪਰਲੀ ਸਾਈਡ ਤੋਂ ਚਾਰੇ ਉਂਗਲਾਂ ਦੇ ਨਾਲ ਫੜ ਕੇ ਰੱਖਣਾ ਹੈ ਤਾਂ ਜੋ ਪੂਣੀ ਤੁਹਾਡੀ ਖੁੱਲ੍ਹ ਨਾ ਜਾਵੇ ਪੱਗ ਬੰਨ੍ਹਦੇ ਸਮੇਂ। ਇਸ ਤਰੀਕੇ ਨਾਲ ਫੜ ਕੇ ਰੱਖੋਗੇ ਤਾਂ ਪੂਣੀ ਤੁਹਾਡੀ ਖੁੱਲ੍ਹੇਗੀ ਵੀ ਨਹੀਂ ਕਦੀ। ਹੁਣ ਫਿਰ ਤੋਂ ਇਸੇ ਤਰੀਕੇ ਨਾਲ ਦੇਖੋ ਬਾਹਰ ਵਾਲੀ ਸਾਈਡ ਜ਼ਿਆਦਾ ਖੋਲ੍ਹੀ ਸੀ, ਅੰਦਰ ਵਾਲੀ ਸਾਈਡ ਘੱਟ ਖੋਲ੍ਹਣ ਤੋਂ ਬਾਅਦ ਇਸ ਤਰੀਕੇ ਨਾਲ ਪੂਣੀ ਨੂੰ ਚਾਹੇ ਤਾਂ ਕੰਨ ਦੇ ਥੱਲੇ ਤੱਕ ਰੱਖ ਸਕਦੇ ਹੋ, ਚਾਹੇ ਕੰਨ ਦੇ ਬਿਲਕੁਲ ਉੱਪਰ ਲੈ ਕੇ ਜਾਣਾ। ਕੰਨ ਦੇ ਜੇ ਉੱਪਰੋਂ ਦੀ ਲੈ ਕੇ ਜਾਓਗੇ ਤਾਂ ਉਸ ਦੇ ਨਾਲ ਇਹ ਹੋਏਗਾ ਕਿ ਜਿਹੜੀ ਤੁਹਾਡੀ ਉੱਪਰਲੀ ਸਾਈਡ ਤੋਂ ਥੋੜ੍ਹੀ ਮੋਟਾਈ ਆ ਜਾਏਗੀ। ਪਰ ਇੱਕ ਗੱਲ ਧਿਆਨ ਰੱਖਣਾ ਕਿ ਜਿਹੜਾ ਕੰਨ ਨੂੰ ਨਾ ਕਵਰ ਕਰ ਲੈਣਾ। ਜੇ ਕੰਨ ਨੂੰ ਤੁਸੀਂ ਇਸ ਪੱਲੇ ਦੇ ਨਾਲ ਕਵਰ ਕਰ ਲਿਆ ਤਾਂ ਜਿਹੜੀ ਤੁਹਾਡੀ ਹੱਡੀ ਦੇ ਉੱਪਰ ਜ਼ਖਮ ਹੋਣ ਦਾ ਡਰ ਹੁੰਦਾ ਹੈ। ਇਸ ਕਰਕੇ ਜਿਹੜਾ ਜਾਂ ਤਾਂ ਕੰਨ ਦੇ ਬਿਲਕੁਲ ਉੱਪਰੋਂ ਦੀ ਰੱਖੋ ਪੱਲਾ, ਚਾਹੇ ਕੰਨ ਦੇ ਬਿਲਕੁਲ ਥੱਲੇ ਆਉਂਦੀ। ਦੇਖੋ ਪਤਲਾ ਪੱਲਾ ਹੋਣ ਦੇ ਕਾਰਨ ਜਿਹੜਾ ਵੱਟ ਆਪਣੇ ਆਪ ਇਹਦੇ ਵਿੱਚ ਦਿਖਾਈ ਦੇ ਰਹੇ ਨੇ ਤੁਹਾਨੂੰ। ਹੁਣ ਤੁਸੀਂ ਕੀ ਕਰਨਾ ਹੈ, ਬਸ ਪਿੰਚ ਭਰ ਕੇ ਅਤੇ ਇਹ ਵਾਲਾ ਪੱਲਾ ਵੀ ਜਿਹੜਾ ਟਿਕਾ ਕੇ ਰੱਖ ਦੇਣਾ ਹੈ। ਠੀਕ ਹੈ ਜੀ। ਅਜੇ ਸਿਰਫ ਜੋ ਅਸੀਂ ਇੱਕ ਤਰੀਕੇ ਨਾਲ ਪੱਗ ਦਾ ਢਾਂਚਾ ਹੀ ਤਿਆਰ ਕਰ ਰਹੇ ਹਾਂ। ਦੇਖੋ ਪੱਲਾ ਕਿੰਨਾ ਪਤਲਾ ਹੈ, ਬਾਹਰ ਵਾਲਾ ਪੱਲਾ ਪਤਲਾ ਰੱਖਣ ਦੇ ਕਾਰਨ ਹੀ ਜਿਹੜਾ ਇਹ ਪੱਲਾ ਇਸ ਤਰੀਕੇ ਨਾਲ ਤਿਆਰ ਹੋ ਪਾਇਆ। ਅਤੇ ਦੇਖੋ ਇਸ ਦੇ ਵਿੱਚ ਜਿਹੜੇ ਵੱਟ ਹੈ ਆਪਣੇ ਆਪ ਕਿੰਨੇ ਪਏ ਹੋਏ ਨੇ, 4-5 ਵੱਟ ਤਾਂ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ ਵੀਡੀਓ ਦੇ ਵਿੱਚ ਵੀ। ਇਹ ਵੱਟਾਂ ਨੂੰ ਬਸ ਤੁਸੀਂ ਇਸ ਤਰੀਕੇ ਨਾਲ ਪਿੰਚ ਲਗਾਉਣ ਦੇ ਬਾਅਦ ਪੱਲਾ ਟਿਕਾ ਲਿਆ ਅਤੇ ਵੱਟਾਂ ਨੂੰ ਬਸ ਫਰੋਲ ਕੇ ਅਤੇ ਰੱਖ ਦੇਣਾ ਹੈ ਹੁਣ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਬਸ ਵੱਟਾਂ ਨੂੰ ਤੁਸੀਂ ਫਰੋਲਦੇ ਜਾਣਾ ਹੈ। ਇਸ ਤਰੀਕੇ ਨਾਲ ਫਰੋਲਣ ਦੇ ਨਾਲ ਕੀ ਹੁੰਦਾ ਕਿ ਜਿਹੜੇ ਵੱਟ ਹੈ ਉਹ ਦਿਖਾਈ ਦਿੰਦੇ ਨੇ ਇੱਕ ਦੂਜੇ ਦੇ, ਜਿਹੜੇ ਥੱਲੇ ਦੱਬੇ ਹੁੰਦੇ ਨੇ ਵੱਟ ਉਹ ਵੀ ਬਾਹਰ ਆ ਜਾਂਦੇ ਨੇ ਅਤੇ ਜਿਹੜੇ ਆਪਣੇ ਪੱਗ ਦੇ ਜਿਹੜੇ ਵੱਟ ਹੈ ਜ਼ਿਆਦਾ ਦਿਖਾਈ ਦਿੰਦੇ ਨੇ ਬਾਅਦ ਵਿੱਚ। ਪੱਗ ਦਾ ਕੱਪੜਾ ਰੂਬੀਆ ਵਾਲਾ ਅਤੇ ਪੱਗ ਦੀ ਲੈਂਥ 7.5 ਮੀਟਰ ਹੈ। ਤੁਸੀਂ ਆਪਣੇ ਫੇਸ ਦੇ ਅਕੋਰਡਿੰਗ ਚਾਹੇ 5 ਪੱਲਿਆਂ ਵਾਲੀ ਜਿਹੜੀ ਤੁਹਾਨੂੰ ਜੱਚਦੀ ਹੈ ਤੁਸੀਂ ਬੰਨ੍ਹ ਸਕਦੇ ਹੋ। ਤਰੀਕਾ ਤੁਹਾਨੂੰ ਦੱਸ ਰਹੇ ਹਾਂ ਇਸ ਵੀਡੀਓ ਦੇ ਵਿੱਚ। ਬਸ ਅਸੀਂ ਇਸ ਤਰੀਕੇ ਨਾਲ ਦੇਖੋ ਫਰੋਲਣੇ ਨੇ ਵੱਟ। ਦੇਖੋ ਫਰੋਲ ਕੇ ਢਿੱਲੇ ਕਰ ਦਿੱਤੇ ਨੇ ਉਹ ਵਾਲੀ ਜਗ੍ਹਾ ਤੋਂ ਵੀ, ਕੰਨ ਦੇ ਉੱਪਰੋਂ ਵੀ। ਠੀਕ ਹੈ ਜੀ। ਇਸ ਤਰੀਕੇ ਨਾਲ ਜ਼ਿਆਦਾ ਢਿੱਲੇ ਨਹੀਂ ਕਰ ਲੈਣਾ, ਇਹ ਗੱਲ ਯਾਦ ਵਿੱਚ ਰੱਖਣਾ, ਨੋਰਮਲ ਜਿਹਾ ਰੱਖਣਾ। ਬਸ ਤੁਸੀਂ ਇਹ ਗੱਲ ਤੁਸੀਂ ਧਿਆਨ ਵਿੱਚ ਰੱਖਣੀ ਹੈ ਕਿ ਬਸ ਜ਼ਿਆਦਾ ਟਾਈਟ ਨਹੀਂ ਬਣਨੀ। ਜਿਹੜੀ ਗੱਲ ਅਹਿਮ ਜਿਹੜੀ ਗੱਲ ਇਸ ਵੀਡੀਓ ਦੇ ਥਰੂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜ਼ਿਆਦਾ ਟਾਈਟ ਨਹੀਂ ਬਣਨੀ, ਨੋਰਮਲ ਚਾਹੇ ਥੋੜ੍ਹੀ ਜਿਹੀ ਢਿੱਲੀ ਬੰਨ੍ਹ ਸਕਦੇ ਹੋ। ਥੋੜ੍ਹੀ ਢਿੱਲੀ ਪੱਗ ਬੰਨ੍ਹਣ ਦਾ ਫਾਇਦਾ ਇਹ ਹੋ ਜਾਂਦਾ ਹੈ ਕਿ ਜਿਹੜੇ ਵੱਟ ਹੈ ਉਹ ਵਧੀਆ ਤਰੀਕੇ ਨਾਲ ਪੈ ਜਾਂਦੇ ਨੇ। ਹੁਣ ਦੇਖੋ ਸੱਜੀ ਸਾਈਡ ਤੋਂ ਜੇ ਅਸੀਂ ਇਸ ਤਰੀਕੇ ਨਾਲ ਬੈਕ ਸਾਈਡ 'ਤੇ ਪਿੰਚ ਨਾ ਲਗਾਈਏ ਤਾਂ ਇਹ ਵਾਲਾ ਪੱਲਾ ਜਿਹੜਾ ਇੱਧਰੋਂ ਹੀ ਆਇਆ ਖੱਬੀ ਸਾਈਡ ਤੋਂ ਇਸੇ ਤਰੀਕੇ ਨਾਲ ਉੱਧਰ ਨੂੰ ਚੱਲ ਜਾਏਗਾ ਅਤੇ ਜਿਹੜੀ ਸ਼ੇਪ ਹੈ ਨਹੀਂ ਮਿਲੇਗੀ ਤੁਹਾਨੂੰ। ਉੱਪਰ ਵਾਲੀ ਪੱਲਿਆਂ ਦੀ ਸ਼ੇਪ ਵੀ ਅਤੇ ਜਿਹੜੀ ਆਪਣੀ ਸੱਜੀ ਸਾਈਡ ਦੀ ਜਿਹੜੀ ਸ਼ੇਪ ਵੀ ਆ ਸਹੀ ਤਰੀਕੇ ਨਾਲ ਨਹੀਂ ਮਿਲੇਗੀ। ਇਸ ਤਰੀਕੇ ਨਾਲ ਬੈਕ ਸਾਈਡ ਤੋਂ ਜੇ ਤੁਸੀਂ ਪਿੰਚ ਲਗਾਓਗੇ ਤਾਂ ਜਿਹੜੀ ਤੁਹਾਡੀ ਸੱਜੀ ਸਾਈਡ ਦੀ ਜਿਹੜੀ ਸ਼ੇਪ ਹੈ ਉਹ ਸਹੀ ਤਰੀਕੇ ਨਾਲ ਆਉਂਦੀ ਹੈ। ਇਸੇ ਤਰੀਕੇ ਨਾਲ ਫਿਰ ਤੋਂ ਤਰੀਕਾ ਉਹੀ ਰੱਖਣਾ ਹੈ ਕਿ ਅੰਦਰ ਵਾਲਾ ਪੱਲਾ ਜਿਹੜਾ ਉਹ ਬਾਹਰ ਵਾਲੇ ਪੱਲੇ ਨਾਲੋਂ ਥੋੜ੍ਹਾ ਘੱਟ ਖੋਲ੍ਹਣਾ ਹੈ ਪੂਣੀ ਦਾ। ਅੰਦਰ ਵਾਲੇ ਪੱਲੇ ਤੋਂ ਭਾਵ ਜਿਹੜਾ ਸਿਰ ਦੇ ਨਾਲ ਲੱਗਦਾ ਕੱਪੜਾ, ਅਤੇ ਇਹ ਰਿਹਾ ਬਾਹਰ ਵਾਲਾ ਪੱਲਾ, ਇਹ ਰਿਹਾ ਅੰਦਰ ਵਾਲਾ ਪੱਲਾ। ਠੀਕ ਹੈ ਜੀ। ਇਹ ਬਾਹਰ ਵਾਲਾ ਪੱਲਾ ਜਿਹੜਾ ਬਾਹਰੋਂ ਦਿਖਾਈ ਦੇ ਰਿਹਾ ਅਤੇ ਇਹ ਰਿਹਾ ਅੰਦਰ ਵਾਲਾ ਪੱਲਾ ਜਿਹੜਾ ਸਿਰ ਦੇ ਨਾਲ ਲੱਗਣਾ ਹੁੰਦਾ। ਇਹ ਜਿਹੜਾ ਘੱਟ ਖੋਲ੍ਹਣਾ ਹੁੰਦਾ ਅੰਦਰ ਵਾਲਾ ਪੱਲਾ। ਬਾਹਰ ਵਾਲੇ ਪੱਲੇ ਨੂੰ ਪੂਰਾ ਖੋਲ੍ਹ ਕੇ ਇਸ ਤਰੀਕੇ ਦੇ ਨਾਲ ਉੱਪਰਲੀ ਸਾਈਡ ਤੋਂ ਪਹਿਲਾਂ ਜਿਹੜਾ ਸੈੱਟ ਕਰਨਾ ਹੁੰਦਾ ਪੱਗ ਨੂੰ। ਸੱਜੀ ਸਾਈਡ ਤੋਂ ਜਿਹੜਾ ਖਾਸ ਧਿਆਨ ਦੇ ਵਿੱਚ ਰੱਖਣੀ ਹੈ ਤੁਸੀਂ ਗੱਲ ਕਿ ਉੱਪਰ ਵਾਲੀ ਸਾਈਡ ਤੋਂ ਪੱਗ ਨੂੰ ਸੈੱਟ ਕਰਦੇ ਆ, ਫਿਰ ਜੋ ਹੈ ਕੰਨ ਵਾਲੀ ਸਾਈਡ ਤੋਂ ਵੱਲ ਆਇਆ ਕਰੋ, ਅੱਖ ਵਾਲੀ ਸਾਈਡ ਨੂੰ ਜਿਹਨੂੰ ਕਹਿ ਲੈਂਦੇ ਆਪਾਂ ਇੱਕ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੇ ਵੀਰ ਸਕਿਪ ਕਰਕੇ ਵੀਡੀਓ ਦੇਖਦੇ ਨੇ ਉਹ ਬਾਅਦ ਵਿੱਚ ਅਜੀਬੋ ਗਰੀਬ ਜਿਹੇ ਸਵਾਲ ਪੁੱਛਦੇ ਨੇ ਜਿਹੜੇ ਮੈਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੱਸੇ ਹੁੰਦੇ ਨੇ। ਸੋ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਜੇ ਦੇਖੋਗੇ ਤਾਂ ਤੁਹਾਡੇ ਜਿਹੜੇ ਆ ਇਹ ਵਾਲੇ ਸਵਾਲ ਕਰਨ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ ਅਤੇ ਜਿਹੜੀ ਤੁਹਾਡੀ ਮੁਸ਼ਕਿਲਾਂ ਆਉਂਦੀਆਂ ਉਹ ਵੀ ਆਰਾਮ ਦੇ ਨਾਲ ਹੱਲ ਹੋਣਗੀਆਂ। ਇਸੇ ਤਰੀਕੇ ਨਾਲ ਪਿੰਚ ਲਗਾਉਣਾ। ਦੇਖੋ ਜੀ ਪਿੰਚ ਲਗਾਉਣ ਦੇ ਬਾਅਦ ਪੱਲਾ ਇਸ ਤਰੀਕੇ ਨਾਲ ਟਿਕਾ ਕੇ ਰੱਖ ਦੇਣਾ। ਬਸ ਇਸ ਤਰੀਕੇ ਨਾਲ ਦੇਖੋ ਜਿੱਦਾਂ ਜਿਹੜੇ ਵੀਰਾਂ ਦੇ ਇੱਥੋਂ ਪੱਲਾ ਤਿਲਕਦਾ ਹੈ ਇਸ ਤਰੀਕੇ ਨਾਲ ਹੱਥ ਰੱਖੋਗੇ ਤਾਂ ਜਿਹੜਾ ਪੱਲਾ ਤੁਹਾਡਾ ਤਿਲਕੇਗਾ ਵੀ ਨਹੀਂ ਇਹ ਵਾਲੀ ਜਗ੍ਹਾ ਤੋਂ। ਹਾਂਜੀ ਦੇਖ ਸਕਦੇ ਇਸ ਤਰੀਕੇ ਨਾਲ ਵੱਟਾਂ ਨੂੰ ਫਿਰ ਤੋਂ ਜੋ ਹੈ ਅਸੀਂ ਫਰੋਲ ਕੇ ਰੱਖਦੇ ਜਾਣਾ ਹੈ। ਇਸ ਦੇ ਨਾਲ ਜਿਹੜੇ ਤੁਹਾਡੇ ਵੱਟ ਹੈ ਉਹ ਨਿਖਰ ਕੇ ਸਾਹਮਣੇ ਆਉਂਦੇ ਰਹਿਣਗੇ। ਵੱਟਾਂ ਨੂੰ ਅਖੀਰ ਦੇ ਉੱਤੇ ਡਿਟੇਲਿੰਗ ਦੇਵਾਂਗੇ ਤਾਂ ਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਅਜੇ ਸਿਰਫ ਤੁਹਾਨੂੰ ਸਮਝਾ ਰਹੇ ਹਾਂ ਕਿ ਜਿਹੜੇ ਵੱਟਾਂ ਦਾ ਜੋ ਹੈ ਢਾਂਚਾ ਕਿਵੇਂ ਤਿਆਰ ਕਰਨਾ ਹੁੰਦਾ ਹੈ। ਸੋ ਜੋ ਤੁਹਾਨੂੰ ਦਿੱਕਤ ਨਾ ਆਵੇ ਪੱਗ ਬੰਨ੍ਹਣ ਦੇ ਬਾਅਦ ਜਿਹੜੇ ਵੱਟ ਤੁਹਾਡੇ ਤਰੀਕੇ ਨਾਲ ਪੈਂਦੇ ਨਹੀਂ ਜਿਹੜੇ ਵੀਰਾਂ ਕੋਲ ਉਹ ਵੱਟ ਹੈ, ਮੈਂ ਉਮੀਦ ਕਰਦਾ ਇਸ ਵੀਡੀਓ ਨੂੰ ਦੇਖਣ ਦੇ ਬਾਅਦ ਜਿਹੜੇ ਉਹਨਾਂ ਦੀ ਪੱਗ ਦੇ ਵਿੱਚ ਜਿਹੜੇ ਵੱਟ ਜ਼ਰੂਰ ਪੈਣਗੇ। ਇਸ ਤਰੀਕੇ ਨਾਲ ਜਿੱਥੇ ਅੰਗੂਠੇ ਦੀ ਵਰਤੋਂ ਕਰ ਰਿਹਾ ਮੈਂ ਉੱਥੇ ਤੁਸੀਂ ਬਾਜ ਦੀ ਵਰਤੋਂ ਵੀ ਕਰ ਸਕਦੇ ਹੋ। ਅੰਗੂਠੇ ਦੀ ਵਰਤੋਂ ਕਰੋਗੇ ਤਾਂ ਉਸ ਦਾ ਫਾਇਦਾ ਇਹ ਹੋਏਗਾ ਕਿ ਤੁਹਾਡਾ ਜਿਹੜਾ ਹੱਥ ਚਲਾਉਣ ਦਾ ਤੁਹਾਡਾ ਤਰੀਕਾ ਹੈ ਉਹ ਤੁਹਾਨੂੰ ਜਲਦੀ ਸਿੱਖ ਸਕੋਗੇ ਪੱਗ ਦੇ ਉੱਪਰ, ਕਿਉਂਕਿ ਜਿਹੜਾ ਪੱਗ ਦਾ ਕੱਪੜਾ ਹੈ ਉਸਨੇ ਆਪਣੇ ਆਪ ਸ਼ੇਪ ਕਦੀ ਮੇਨਟੇਨ ਨਹੀਂ ਕਰਨੀ ਹੁੰਦੀ। ਇਸ ਨੂੰ ਤੁਸੀਂ ਆਪਣੇ ਹੱਥਾਂ ਦੇ ਨਾਲ ਹੀ ਸ਼ੇਪ ਦੇਣੀ ਹੁੰਦੀ ਹੈ। ਸੋ ਜਿੰਨਾ ਤੁਸੀਂ ਜਲਦੀ ਹੱਥ ਚਲਾਉਣਾ ਸਿੱਖ ਜਾਓਗੇ ਪੱਗ ਦੇ ਉੱਪਰ ਉਹਨਾਂ ਤੁਹਾਡੇ ਲਈ ਕਾਰਗਰ ਸਾਬਿਤ ਹੋਏਗਾ। ਠੀਕ ਹੈ ਜੀ। ਇਸ ਤਰੀਕੇ ਨਾਲ ਦੀ ਨਾਲ ਜਿਹੜੀ ਸ਼ੇਪ ਨੂੰ ਥੋੜ੍ਹੀ ਜਿਹੀ ਡਿਟੇਲਿੰਗ ਦਿੰਦੇ ਜਾਇਆ ਕਰੋ ਨਾਲ ਦੀ ਨਾਲ ਹੀ, ਕਿਉਂਕਿ ਪੱਗ ਨੇ ਆਪਣੇ ਆਪ ਕਦੀ ਵੀ ਸ਼ੇਪ ਤਿਆਰ ਨਹੀਂ ਕਰਨੀ ਹੁੰਦੀ। ਇਹ ਗੱਲ ਖਾਸ ਧਿਆਨ ਦੇ ਵਿੱਚ ਰੱਖੋ। ਵੀਰ ਕਈ ਕਹਿੰਦੇ ਨੇ ਕਿ ਤੁਸੀਂ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਪੱਗ ਬੰਨ੍ਹਦੇ ਹੋ ਦੇਖਣ ਤੋਂ ਬਾਅਦ ਇਸ ਤਰੀਕੇ ਨਾਲ ਲੱਗਦਾ ਕਿ ਅਸੀਂ ਵੀ ਇਸੇ ਤਰੀਕੇ ਨਾਲ ਆਰਾਮ ਨਾਲ ਬੰਨਾਂਗੇ, ਪਰ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਸਾਡੇ ਕੋਲ ਵੱਜਦੀ ਨਹੀਂ। ਉਸ ਦਾ ਕਾਰਨ ਇਹੀ ਹੈ ਕਿਉਂਕਿ ਤੁਸੀਂ ਹੱਥਾਂ ਦੀ ਵਰਤੋਂ ਤਰੀਕੇ ਨਾਲ ਨਹੀਂ ਕਰਦੇ ਜੀ। ਇਸੇ ਤਰੀਕੇ ਨਾਲ ਦੇਖੋ ਫਿਰ ਤੋਂ ਬਾਹਰ ਵਾਲਾ ਹਿੱਸਾ
ज़्यादा खोलना है पूनी का अंदर वाले हिस्से नालों, ठीक है जी। तो बंद पासा जोड़ा उपर वाली साइड रखना है, ठीक है जी। 4 ਉਂਗਲਾਂ का गैप जरूर याद रखियो, 4 ਉਂਗਲਾਂ का गैप रखोगे तो ਤੁਹਾਨੂੰ कभी भी दिक्कत नहीं आएगी। वट्टां वाली साइड तो जोड़े वट नहीं पैंदे जरूर पैणगे। तो पिंच भी जोड़ा है सिंपल पिंच है, सिंपल पिंच लगाओगे तो ही जोड़े वट तुहाडे ज़्यादा निखर के सामने आउणगे। देखो जी वट अपने आप पल्ले दे विच पहलां ही दिखाई दे रहे हैं। बस तुसीं की करना है कि ये वट्टां नूं पिंच लगा के तो वट्टां वाली साइड ते सिर्फ तोड़ देना हुंदा है। पल्ला जिन्ना पतला होएगा उन्ने जोड़े वट है वध निखर के सामने आउंदे ने, जे सिंगल पल्ले दे नाल वट पाउणे हुंदे ने तां। डबल पल्ले नाल ਜਿਹੜੇ ਵੱਟ ਪਾਉਣੇ ਨੇ ਉਸ ਦਾ ਵੀਡੀਓ ਪਹਿਲਾਂ ਹੀ ਬਣਾ ਚੁੱਕੇ ਹਾਂ ਅਸੀਂ, ਜਿਨ੍ਹਾਂ ਨੂੰ ਮੈਕਸੀਮਮ ਵੱਟਾਂ ਵਾਲੀ ਪੱਗ ਵੀ ਕਹਿ ਲੈਂਦੇ ਹਾਂ ਇੱਕ ਤਰੀਕੇ ਨਾਲ ਆਪਾਂ। ਦੇਖੋ ਜੀ ਪਿੰਚ ਲਗਾਇਆ ਤਾਂ ਵੱਟ ਦੇਖੋ ਆਪਣੇ ਆਪ ਕਿੰਨੇ ਵੱਟ ਦਿਖਾਈ ਦੇ ਰਹੇ ਨੇ ਤੁਹਾਨੂੰ, ਠੀਕ ਹੈ ਜੀ। ਬਸ ਇਹਨਾਂ ਵੱਟਾਂ ਨੂੰ ਕੀ ਕਰਨਾ ਹੈ, ਤੁਸੀਂ ਬਸ ਟਿਕਾ ਕੇ ਰੱਖ ਦੇਣਾ ਅਤੇ ਫਰੋਲ ਕੇ ਤੁਸੀਂ ਵੱਟਾਂ ਵਾਲੀ ਸਾਈਡ ਤੋਂ ਪੱਲੇ ਦੀ ਸੈਟਿੰਗ ਕਰਕੇ ਅਤੇ ਬੈਕ ਸਾਈਡ ਵੱਲ ਨੂੰ ਲੈ ਕੇ ਆ ਕੇ ਫਿਰ ਤੋਂ ਜਿਹੜਾ ਪੱਗ ਸੱਜੀ ਸਾਈਡ ਤੋਂ ਬੰਨਣੀ ਚਾਲੂ ਕਰ ਦੇਣੀ ਹੈ, ਠੀਕ ਹੈ ਜੀ। ਇਸ ਦੇ ਵਿੱਚ ਕੋਈ ਦਿੱਕਤ ਨਹੀਂ। ਜਿਹੜੇ ਵੀਰ 5 ਪੱਲਿਆਂ ਵਾਲੀ ਪੱਗ ਬੰਨ੍ਹਦੇ ਨੇ ਉਹਨਾਂ ਵਾਸਤੇ ਵੀ ਤਰੀਕਾ ਸੇਮ ਹੀ ਹੈ। ਸੋ ਇਹ ਨਾ ਕਹਿਣਾ ਹੁਣ ਕਿ 5 ਪੱਲਿਆਂ ਦੇ ਵਿੱਚ ਇਹ ਵਾਲੀ ਵੀਡੀਓ ਲੈ ਕੇ ਆਓ, ਠੀਕ ਹੈ ਜੀ। 6 ਪੱਲਿਆਂ ਦੇ ਵਿੱਚ ਫਾਇਦਾ ਇਹ ਹੋ ਜਾਂਦਾ ਥੋੜ੍ਹਾ ਜਿਹਾ ਕਿ ਜੇ ਥੋੜ੍ਹੀ ਜਿਹੀ ਤੁਹਾਡੀ ਉਮਰ ਜ਼ਿਆਦਾ ਹੈ, 21-22 ਸਾਲ ਤੋਂ ਥੋੜ੍ਹੀ ਜ਼ਿਆਦਾ ਹੈ, ਤਾਂ ਤੁਹਾਨੂੰ ਜਿਹੜੀ 6 ਪੱਲਿਆਂ ਵਾਲੀ ਪੱਗ ਜਿਹੜੀ ਜ਼ਿਆਦਾ ਚਾਹੀਦੀ ਹੈ। ਜਿਹੜੀ 5 ਪੱਲਿਆਂ ਵਾਲੀ ਪੱਗ ਹੈ ਉਹ ਸਿਰਫ ਬੱਚਿਆਂ ਦੇ ਲਈ ਮੇਰੇ ਹਿਸਾਬ ਨਾਲ, ਸਿਰਫ ਨਹੀਂ ਮੈਂ ਕਹਿ ਸਕਦਾ, ਜਿਹੜੀ ਬੱਚਿਆਂ ਨੂੰ ਜਿਹੜੀ ਜ਼ਿਆਦਾ ਚਾਹੀਦੀ ਹੈ ਪੱਗ 5 ਪੱਲਿਆਂ ਵਾਲੀ। ਇਸ ਤਰੀਕੇ ਨਾਲ ਦੇਖੋ ਫਿਰ ਤੋਂ ਅੰਦਰ ਵਾਲੀ ਸਾਈਡ ਘੱਟ ਖੋਲ੍ਹਣੀ ਹੈ ਅਤੇ ਬਾਹਰ ਵਾਲੀ ਸਾਈਡ ਜਿਹੜੀ ਹੈ 4 ਉਂਗਲਾਂ ਜ਼ਿਆਦਾ ਖੋਲ੍ਹ ਲੈਣੀ ਹੈ, ਠੀਕ ਹੈ ਜੀ। ਉਸ ਦਾ ਫਾਇਦਾ ਤੁਹਾਨੂੰ ਕੀ ਹੋਏਗਾ, ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ ਕਿਹੜੇ ਤੁਹਾਡੇ ਵੱਟ ਉਹ ਸੰਘਣੇ ਪੈਣਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਦੇਖੋ ਜੀ ਸੱਜੀ ਸਾਈਡ ਤੋਂ ਉੱਪਰ ਵਾਲੀ ਸਾਈਡ ਤੋਂ ਪੱਲੇ ਨੂੰ ਮੇਨਟੇਨ ਕਰਦੇ ਹੋਇਆ, ਠੀਕ ਹੈ ਜੀ। ਸ਼ੇਪ ਉਸਦੀ ਸੈੱਟ ਕਰਨੀ ਹੈ ਨਾਲ ਨਾਲ। ਦੇਖੋ ਹੱਥ ਕਿਵੇਂ ਚੱਲਦੇ ਆ ਪੱਗ ਦੇ ਉੱਪਰ, ਤੁਸੀਂ ਸਿਰਫ ਇਹ ਹੱਥ ਚਲਾਉਣੇ ਆ ਜੇ ਸਿੱਖੋ ਨਾਲ ਦੀ ਨਾਲ। ਸਿਰਫ ਇਹੀ ਨਹੀਂ ਹੁੰਦਾ ਕਿ ਇੱਕ ਇੱਕ ਦੋ ਦੋ ਉਂਗਲਾਂ ਦਾ ਗੈਪ ਜੋ ਮੈਂ ਦੱਸਿਆ, ਸਿਰਫ ਉਹੀ ਜੋ ਹੈ ਪੱਗ ਦੀ ਸ਼ੇਪ ਵਿੱਚ ਕਾਰਗਰ ਹੁੰਦਾ ਹੈ। ਹੱਥ ਕਿਵੇਂ ਚਲਾਈਦੇ ਨੇ ਪੱਗ ਬੰਨ੍ਹਦੇ ਸਮੇਂ ਉਹ ਵੀ ਜਿਹੜਾ ਦੇਖਣਾ ਸਾਫ਼ ਹੁੰਦਾ ਹੈ। ਅੰਗੂਠਾ ਲਗਾਓਗੇ ਤਾਂ ਪੱਲਾ ਸਾਫ਼ ਆ ਜਾਏਗਾ। ਜੇ ਸਿੰਪਲ ਪਿੰਚ ਲਗਾਓਗੇ ਜਿਵੇਂ ਅਸੀਂ ਪਿੰਚ ਲਗਾਉਂਦੇ ਆ ਰਹੇ ਹਾਂ, ਤਾਂ ਜਿਹੜੇ ਇਸ ਪੱਲੇ ਦੇ ਵਿੱਚ ਜਿਹੜੇ ਤੁਹਾਡੇ ਵੱਟ ਵੱਧ ਪੈਣਗੇ। ਇਸ ਪੱਲੇ ਦੇ ਵਿੱਚ ਕੀ ਹੈ, ਇਸ ਪੱਲੇ ਦੀ ਅਤੇ ਪਹਿਲੇ ਪੱਲੇ ਦੀ ਦਿੱਕਤ ਇਹੀ ਹੁੰਦੀ ਹੈ ਕਿ ਇਹਨਾਂ ਵਿੱਚ ਕੱਪੜਾ ਘੱਟ ਹੁੰਦਾ ਹੈ ਥੋੜ੍ਹਾ, ਇਸ ਕਰਕੇ ਵੱਟ ਜ਼ਿਆਦਾ ਨਹੀਂ ਪੈਂਦੇ। ਪਰ ਤੁਸੀਂ ਕੋਸ਼ਿਸ਼ ਇਹੀ ਕਰਨੀ ਹੁੰਦੀ ਹੈ ਕਿ 1 ਜਾਂ 2 ਜਾਂ ਹੱਦ 3-4 ਵੱਟ ਜਿੰਨੇ ਕੁ ਤੁਹਾਡੇ ਕੋਲ ਵੱਟ ਪੈਣ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਵੱਟ ਪਾਉਣੇ ਹੁੰਦੇ ਨੇ। ਇਸ ਤਰੀਕੇ ਨਾਲ ਢਿੱਲੇਪਨ ਨੂੰ ਅੰਗੂਠੇ ਦੀ ਵਰਤੋਂ ਕਰਦੇ ਹੋ। ਦੇਖੋ ਜੀ ਇਸ ਤਰੀਕੇ ਨਾਲ ਹੱਥਾਂ ਦੀ ਵਰਤੋਂ ਕਰਨੀ ਸਿੱਖੋ ਤਾਂ ਜੋ ਤੁਹਾਡੀ ਪੱਗ ਦੀ ਜਿਹੜੀ ਸ਼ੇਪ ਹੈ ਉਹ ਵੀ ਸਹੀ ਤਰੀਕੇ ਦੇ ਨਾਲ ਆਵੇ, ਠੀਕ ਹੈ ਜੀ। ਪੱਗ ਸਾਡੀ ਆਲਮੋਸਟ ਬੱਝ ਕੇ ਤਿਆਰ ਹੋ ਗਈ। ਹੁਣ ਅਖੀਰਲੇ ਪੱਲੇ ਦੇ ਵਿੱਚ ਵੀਰਾਂ ਨੂੰ ਦਿੱਕਤ ਇਹ ਹੁੰਦੀ ਹੈ ਕਿ ਸਿੱਧਾ ਪੱਲਾ ਜਿਹੜਾ ਲਗਾਉਂਦੇ ਨੇ ਉਹ ਵੀਰ ਉਹ ਸੋਚਦੇ ਨੇ ਕਿ ਸਿੱਧਾ ਪੱਲੇ ਦਾ ਮਤਲਬ ਇਹ ਹੁੰਦਾ ਹੈ ਕਿ ਪੱਲਾ ਬੈਕ ਸਾਈਡ ਤੋਂ ਲੈ ਕੇ ਆ ਕੇ ਇਸੇ ਤਰੀਕੇ ਨਾਲ ਸਿੱਧਾ ਬਿਲਕੁਲ ਲਗਾ ਦੇਣਾ। ਇੱਦਾਂ ਕਦੀ ਨਹੀਂ ਹੁੰਦਾ। ਸਿੱਧਾ ਪੱਲਾ ਕਿਵੇਂ ਲਗਾਈਦਾ ਹੈ ਉਹ ਵੀ ਦੇਖ ਲੈਣਾ ਗੌਰ ਦੇ ਨਾਲ। ਇਸ ਤਰੀਕੇ ਨਾਲ ਅੱਖਾਂ ਵਾਲੀ ਸਾਈਡ ਤੋਂ ਥੋੜ੍ਹਾ ਪੱਲਾ ਇਹ ਵਾਲਾ ਟਾਈਟ ਹੁੰਦਾ ਹੈ। ਬੈਕ ਸਾਈਡ ਤੋਂ ਪੱਲਾ ਨੋਰਮਲ ਤਰੀਕੇ ਦੇ ਨਾਲ ਰੱਖਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਦੇਖੋ ਪੱਲੇ ਨੂੰ ਸੈਟਿੰਗ ਕਰਨ ਦੇ ਬਾਅਦ ਤੁਸੀਂ ਕੀ ਕਰਨਾ ਹੁੰਦਾ ਹੈ ਕਿ ਨੱਕ ਦੀ ਸੇਧ ਤੋਂ ਸੈਂਟਰ ਬਣਾਉਣ ਦੇ ਬਾਅਦ ਉੱਪਰ ਵਾਲੀ ਸਾਈਡ ਤੋਂ ਦੇਖੋ ਜੀ ਜਿੱਥੇ ਆਪਾਂ ਪਿੰਚ ਲਗਾਉਂਦੇ ਹਾਂ ਜਾਂ ਕਲਗੀ ਵਾਲਾ ਲੜ ਜਦੋਂ ਲਗਾਉਂਦੇ ਹਾਂ, ਇਸ ਤਰੀਕੇ ਨਾਲ ਕਦੀ ਨਹੀਂ ਲਗਾਈਦਾ ਇਹ ਵਾਲਾ ਪੱਲਾ। ਅਜੀਬ ਜਿਹੀ ਸ਼ੇਪ ਲੱਗਦੀ ਹੈ ਫਿਰ ਪੱਗ ਦੀ। ਤੁਸੀਂ ਇੱਥੋਂ ਥੋੜ੍ਹਾ ਜਿਹਾ ਦੱਬ ਦੇਣਾ ਹੁੰਦਾ ਹੈ ਪੱਲੇ ਨੂੰ। ਦੇਖ ਸਕਦੇ ਹੋ ਦੱਬਣ ਦੇ ਬਾਅਦ ਕਿਸ ਤਰੀਕੇ ਦੇ ਨਾਲ, ਕਿੰਨਾ ਵਧੀਆ ਤਰੀਕੇ ਦੇ ਨਾਲ ਪੱਲਾ ਜਿਹੜਾ ਥੋੜ੍ਹਾ ਜਿਹਾ ਪਤਲਾ ਜਿਹਾ ਬਣ ਕੇ ਜਾਂਦਾ ਹੈ ਉੱਪਰ ਵਾਲੀ ਸਾਈਡ ਵੱਲ ਨੂੰ। ਅਤੇ ਇਸ ਦੇ ਨਾਲ ਜਿਹੜੀ ਤੁਹਾਡਾ ਸਿੱਧਾ ਪੱਲਾ ਹੈ ਉਹ ਵੀ ਸਹੀ ਤਰੀਕੇ ਨਾਲ ਲੱਗਦਾ ਹੈ ਅਤੇ ਜਿਹੜੀ ਪੱਗ ਦੀ ਜਿਹੜੀ ਸ਼ੇਪ ਹੈ ਉਹ ਵੀ ਸੋਹਣੀ ਦਿਖਾਈ ਦਿੰਦੀ ਹੈ। ਜਿਹੜਾ ਵਾਧੂ ਕੱਪੜਾ ਹੈ ਉੱਪਰ ਵਾਲੀ ਸਾਈਡ ਵੱਟਾਂ ਵਾਲੀ ਸਾਈਡ ਦੇ ਉੱਪਰ ਲਗਾ ਦੇਣਾ ਹੁੰਦਾ ਇਸ ਤਰੀਕੇ ਨਾਲ। ਅਤੇ ਹੁਣ ਜਿਹੜਾ ਤੁਹਾਨੂੰ 50 ਵੱਧ ਦਿਖਾਈ ਦੇ ਰਹੀ ਹੈ, ਇਸ ਤਰੀਕੇ ਨਾਲ ਬਾਜ ਦੀ ਵਰਤੋਂ ਕਰਦੇ ਹੋ ਤੁਸੀਂ 50 ਨੂੰ ਸਹੀ ਕਰ ਸਕਦੇ ਹੋ। ਹੁਣ 2 ਉਂਗਲਾਂ ਸ਼ੁਰੂਆਤ ਦੇ ਵਿੱਚ ਮੈਂ ਕਿਉਂ ਗਿਆ ਸੀ 50 ਰੱਖਣ ਨੂੰ, ਹੁਣ ਦੇਖ ਸਕਦੇ ਹੋ 2 ਉਂਗਲਾਂ 'ਤੇ ਰੱਖੀ ਸੀ, ਹੁਣ 3 ਉਂਗਲਾਂ 'ਤੇ ਪਹੁੰਚ ਗਈ ਹੈ 50। ਆਪਣੇ ਆਪ ਦੇਖ ਸਕਦੇ ਹੋ। ਜੇ ਸ਼ੁਰੂਆਤ ਦੇ ਵਿੱਚ ਵੀ ਤੁਸੀਂ 3 ਉਂਗਲਾਂ 'ਤੇ ਰੱਖ ਦਿੰਦੇ ਤਾਂ ਆਪਣੇ ਆਪ ਸੋਚ ਸਕਦੇ ਹੋ ਕਿ ਕਿਸ ਤਰੀਕੇ ਦੀ 50 ਦਿਖਾਈ ਦੇਣੀ ਸੀ। ਬਿਲਕੁਲ ਛੋਟੀ ਹੋਣੀ ਅਤੇ ਪੱਗ ਜਿਹੜੀ ਤੁਹਾਡੀ ਸਹੀ ਨਹੀਂ ਦਿਖਾਈ ਦੇਣੀ ਸੀ। ਸਿਰ ਨੂੰ ਕੱਜਣਾ ਕਿਵੇਂ ਹੈ, ਇਸ ਤਰੀਕੇ ਦੇ ਨਾਲ ਉਂਗਲਾਂ ਦੀ ਵਰਤੋਂ ਕਰਦੇ ਹਾਂ। ਪਹਿਲਾਂ ਸਿਰ ਨੂੰ ਅਸੀਂ ਕਵਰ ਕਰਾਂਗੇ। ਜਿਹੜੇ ਵੱਟ ਤੁਹਾਨੂੰ ਦਿਖਾਈ ਦੇ ਰਹੇ ਨੇ ਸੱਜੀ ਸਾਈਡ 'ਤੇ ਵੀ ਅਤੇ ਖੱਬੀ ਸਾਈਡ 'ਤੇ ਵੱਟਾਂ ਦੇ ਉੱਪਰ, ਇਹ ਵਾਲੇ ਵੱਟਾਂ ਨੂੰ ਤੁਸੀਂ ਬਾਜ ਦੀ ਵਰਤੋਂ ਦੇ ਨਾਲ ਸਾਫ਼ ਕਰ ਸਕਦੇ ਹੋ, ਚਾਹੇ ਤਾਂ ਇਸੇ ਤਰੀਕੇ ਨਾਲ ਛੱਡ ਸਕਦੇ ਹੋ। ਵੱਟਾਂ ਵਾਲੀ ਪੱਗ ਦੇ ਵਿੱਚ ਤੁਸੀਂ ਇਸੇ ਤਰੀਕੇ ਨਾਲ ਛੱਡ ਦੋਗੇ ਤਾਂ ਕੋਈ ਚੱਕਰ ਨਹੀਂ ਇੰਨਾ। ਇਸ ਤਰੀਕੇ ਨਾਲ ਬੈਕ ਸਾਈਡ ਤੋਂ ਆਰਾਮ ਦੇ ਨਾਲ ਖਿੱਚਿਆ ਕਰੋ ਪੱਗ ਨੂੰ ਹਮੇਸ਼ਾ। ਇਹ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਦੱਸਿਆ। ਇਸ ਦੇ ਨਾਲ ਜਿਹੜੀ ਤੁਹਾਡੀ ਪੱਗ ਦੀ ਜਿਹੜੀ ਸ਼ੇਪ ਆ ਉਹ ਕਦੀ ਵੀ ਖਰਾਬ ਨਹੀਂ ਹੁੰਦੀ। ਕਈ ਵੀਰਾਂ ਨੂੰ ਦਿੱਕਤ ਇਹੀ ਹੁੰਦੀ ਹੈ ਪੱਗ ਸੋਹਣੀ ਬੰਨ੍ਹ ਲੈਂਦੇ ਨੇ, ਜਦੋਂ ਬਾਅਦ ਵਿੱਚ ਸਿਰ ਕੱਜਦੇ ਨੇ ਅਤੇ ਜਿਹੜਾ ਪਿਛਲਾ ਲੋਕ ਵਾਲਾ ਪੱਲਾ ਹੁੰਦਾ ਜ਼ਿਆਦਾ ਜੋੜ ਨਾਲ ਖਿੱਚ ਲੈਂਦੇ ਨੇ ਅਤੇ ਜਿਹੜੀ ਪੱਗ ਦੀ ਸ਼ੇਪ ਹੈ ਸਾਰੀ ਖਰਾਬ ਕਰਕੇ ਬੈਠ ਜਾਂਦੇ ਨੇ। ਸੋ ਆਰਾਮ ਦੇ ਨਾਲ ਖਿੱਚਿਆ ਕਰੋ। ਅਤੇ ਜਿਹੜੀਆਂ ਕੱਚੀਆਂ ਧਾਰਾਂ ਵਾਲਾ ਪਾਸਾ ਹੈ ਦੇਖੋ ਪੱਲੇ ਦੀਆਂ ਦੋਵੇਂ ਕੱਚੀਆਂ ਧਾਰਾਂ, ਇਹਨਾਂ ਦੋਵਾਂ ਨੂੰ ਅੰਦਰ ਵੱਲ ਨੂੰ ਫੋਲਡ ਕਰ ਲਿਆ ਕਰੋ। ਜਦੋਂ ਅੰਦਰ ਨੂੰ ਕਰ ਲਓਗੇ ਤਾਂ ਬਾਹਰ ਵਾਲਾ ਪਾਸਾ ਜਿਹੜਾ ਬਿਲਕੁਲ ਸਾਫ਼ ਦਿਖਾਈ ਦੇਗਾ। ਇਸ ਤਰੀਕੇ ਦੇ ਨਾਲ ਜਿਹੜਾ ਪੱਲੇ ਦੇ ਵਿੱਚ ਪੱਲੇ ਨੂੰ ਸਾਫ਼ ਕਰਕੇ ਅਤੇ ਬੈਕ ਸਾਈਡ ਤੋਂ ਜਿਹੜਾ ਲੋਕ ਲਗਾ ਲਿਆ ਕਰੋ। ਇਸ ਤਰੀਕੇ ਨਾਲ ਵਾਧੂ ਕੱਪੜਾ ਜਿਹੜਾ ਹੈ ਚਾਹੇ ਖੱਬੀ ਸਾਈਡ 'ਤੇ ਚਾਹੇ ਸੱਜੀ ਸਾਈਡ, ਦੋਵਾਂ ਵਿੱਚੋਂ ਜਿਹੜੀ ਮਰਜ਼ੀ ਸਾਈਡ 'ਤੇ ਲੈ ਕੇ ਜਾ ਸਕਦੇ ਹੋ। ਹੁਣ ਵੱਟਾਂ ਨੂੰ ਸੰਘਣੇ ਕਿਵੇਂ ਕਰਨਾ ਹੈ ਉਹ ਤੁਹਾਨੂੰ ਦੱਸਾਂਗੇ। ਦੇਖੋ ਜੀ ਇਸੇ ਤਰੀਕੇ ਦੇ ਨਾਲ ਫਰੋਲਣ ਦੇ ਨਾਲ ਨਾਲ ਤੁਸੀਂ ਸੂਈ ਦੀ ਵਰਤੋਂ, ਬਰੀਕ ਬਾਜ ਦੀ ਵਰਤੋਂ, ਚਾਹੇ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹੋ, ਠੀਕ ਹੈ ਜੀ।
ਜੇ ਤੁਸੀਂ ਇੰਨੇ ਵਾਟਾਂ ਦੇ ਨਾਲ ਹੀ ਸੰਤੁਸ਼ਟ ਹੋ ਤਾਂ ਉਸੇ ਤਰੀਕੇ ਨਾਲ ਛੱਡ ਸਕਦੇ ਹੋ। ਜੇ ਵਾਟਾਂ ਨੂੰ ਥੋੜ੍ਹੀ ਹੋਰ ਡਿਟੇਲ ਦੇਣੀ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਦੇਖੋ, ਤੁਸੀਂ ਬਾਜ ਦੀ ਵਰਤੋਂ, ਸੂਈ ਦੀ ਵਰਤੋਂ, ਚਾਹੇ ਪੱਗ ਪਿੰਨ ਦੀ ਵਰਤੋਂ ਕਰੋ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਫਰੰਟ ਸਾਈਡ ਤੋਂ ਲੈ ਕੇ ਬੈਕ ਸਾਈਡ ਵੱਲ ਨੂੰ ਖਿੱਚਦੇ ਜਾਣਾ ਹੈ। ਇਸ ਤਰੀਕੇ ਨਾਲ ਦੇਖੋ ਜੀ, ਜਿਹੜੀ ਜਿਹੜੀ ਜਗ੍ਹਾ ਸਾਫ਼ ਹੈ ਉੱਥੇ ਉੱਥੇ ਪਹਿਲਾਂ ਫੇਰਨਾ ਹੈ, ਫਿਰ ਜਿਹੜੇ ਵੱਟਾਂ ਦੇ ਵਿੱਚ ਫਰੋਲਣਾ ਚਾਲੂ ਕਰਨਾ। ਹੁਣ ਦੇਖੋ ਉੱਪਰ ਵਾਲਾ ਪੱਲਾ ਤੁਹਾਨੂੰ ਥੋੜ੍ਹਾ ਸਾਫ਼ ਦਿਖਾਈ ਦੇ ਰਿਹਾ ਨਾ, ਇਹ ਵਾਲੀ ਜਗ੍ਹਾ ਤੋਂ ਦੇਖੋ ਇਸ ਤਰੀਕੇ ਨਾਲ ਇਹ ਵਾਲੀ ਜਗ੍ਹਾ ਤੋਂ ਪਿੰਚ ਲਗਾਇਆ, ਅੰਗੂਠੇ 'ਤੇ ਉਂਗਲ ਦੇ ਨਾਲ ਦੇਖੋ ਇਹਨਾਂ ਨੂੰ ਚੁੰਡੀ ਭੋਰਨ ਦੇ ਨਾਲ ਹੀ ਬਾਹਰ ਨੂੰ ਕੱਢਿਆ ਪੱਲੇ ਨੂੰ, ਪੱਲਾ ਜਿਹੜਾ ਥੋੜ੍ਹਾ ਜਿਹਾ ਢਿੱਲਾ ਦਿਖਾਈ ਦਿੱਤਾ। ਅਤੇ ਇਹ ਵਾਲੀ ਜਗ੍ਹਾ 'ਤੇ ਫਿਰ ਜਦੋਂ ਨਾਲ ਹੀ ਤੁਸੀਂ ਜੋ ਹੈ ਸੂਈ ਦੀ ਵਰਤੋਂ ਕਰਨੀ ਚਾਲੂ ਕਰ ਦਿਓ ਤਾਂ ਜਿਹੜੇ ਤੁਹਾਡੇ ਇਸ ਪੱਲੇ ਦੇ ਵਿੱਚ ਜਿਹੜੇ ਵੱਟ ਆ ਉਹ ਜ਼ਿਆਦਾ ਪੈਣੇ ਚਾਲੂ ਹੋ ਜਾਣਗੇ। ਦੇਖੋ ਜੀ, ਇਸ ਪੱਲੇ ਦੇ ਵਿੱਚ ਜਿਹੜੇ ਵੱਟ ਹੈ ਵੱਧ ਦਿਖਾਈ ਦੇਣੇ ਚਾਲੂ ਹੋ ਗਏ ਨੇ। ਇਸੇ ਤਰੀਕੇ ਦੇ ਨਾਲ ਹਰੇਕ ਪੱਲੇ ਦੇ ਵਿੱਚ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਵੱਟ ਤੁਸੀਂ ਪਾਉਣਾ ਚਾਹੋਗੇ, ਜਿੰਨਾ ਤੁਸੀਂ ਵੱਧ ਟਾਈਮ ਦੇ ਲਓਗੇ ਸੂਈ ਦੇ ਨਾਲ ਜਾਂ ਪੱਗ ਪਿੰਨ ਦੇ ਨਾਲ, ਉਹਨੇ ਜਿਹੜੇ ਵੱਟ ਹੈ ਤੁਹਾਡੇ ਨਿਖਰ ਕੇ ਸਾਹਮਣੇ ਆ ਜਾਣਗੇ। ਕਈ ਵੀਡੀਓ ਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਜੇ ਤੁਸੀਂ 10-15 ਮਿੰਟ ਵੀਡੀਓ 'ਤੇ ਕਹਿ ਰਹੇ ਹਾਂ ਪੱਗ ਬੰਨ੍ਹਣ 'ਤੇ ਲਗਾਉਂਦੇ ਹੋ ਤਾਂ 2 ਜਾਂ 3 ਮਿੰਟ ਤੁਸੀਂ ਜੇ ਵੱਟ ਨੂੰ ਸੰਘਣੇ ਕਰਨ ਦੇ ਵਿੱਚ ਲਗਾ ਦੋਗੇ ਤਾਂ ਜਿਹੜੀ ਤੁਹਾਡੀ ਸ਼ੇਪ ਹੈ ਉਹ ਹੋਰ ਨਿਖਰ ਕੇ ਸਾਹਮਣੇ ਆ ਜਾਏਗੀ। ਹੁਣ ਦੇਖ ਸਕਦੇ ਹੋ ਕਿ ਜਿਹੜੇ ਵੀਰਾਂ ਨੂੰ ਦਿੱਕਤ ਆਉਂਦੀ ਹੈ ਕਿ ਉਹਨਾਂ ਕੋਲ ਵੱਟ ਨਹੀਂ ਪੈਂਦੇ, ਮੈਂ ਉਮੀਦ ਕਰਦਾ ਕਿ ਅੱਜ ਦੀ ਵੀਡੀਓ ਨੂੰ ਦੇਖਣ ਦੇ ਬਾਅਦ ਉਹਨਾਂ ਦੀ ਵੀਰਾਂ ਦੀ ਜਿਹੜੀ ਦਿੱਕਤ ਜ਼ਰੂਰ ਖਤਮ ਹੋ ਜਾਣੀ ਚਾਹੀਦੀ ਹੈ ਦੂਰੋਂ। ਅਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਉਣਾ ਜਿਨ੍ਹਾਂ ਨੂੰ ਕਿ ਦਿੱਕਤ ਆਉਂਦੀ ਹੈ ਕਿ ਵੱਟ ਉਹਨਾਂ ਕੋਲ ਸੰਘਣੇ ਨਹੀਂ ਪੈਂਦੇ। ਜਲਦੀ ਹੀ ਅਲੱਗ-ਅਲੱਗ ਟੌਪਿਕ 'ਤੇ ਨਵੇਂ ਟੌਪਿਕ 'ਤੇ ਜਿਹੜੀ ਅਸੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਇਸੇ ਤਰੀਕੇ ਨਾਲ ਪਹਿਲੇ ਪੱਲੇ ਦੇ ਵਿੱਚ ਵੱਟਾਂ ਨੂੰ ਸੰਘਣੇ ਕਰਨ ਲੱਗਿਆ ਇੱਕ ਖਾਸ ਧਿਆਨ ਰੱਖਣਾ ਕਿ ਪੱਲਾ ਜਿਹੜਾ ਕੱਪੜਾ ਇੱਥੇ ਘੱਟ ਹੁੰਦਾ ਹੈ, ਸੋ ਜ਼ਿਆਦਾ ਜ਼ੋਰ ਦੀ ਸੂਈ ਨਾ ਮਾਰ ਦੇਣਾ। ਇਹ ਨਾ ਹੋਵੇ ਕਿ ਤੁਹਾਡੀ ਸਕੇਨ ਦੇ ਉੱਪਰ ਸੂਈ ਵੱਜੇ। ਸੂਈ ਦੀ ਵਰਤੋਂ ਕਰਨੀ ਹੈ। ਜਿਹੜੇ ਵੀਰਾਂ ਨੇ ਅਜੇ ਤੱਕ ਸੂਈ ਦੀ ਵਰਤੋਂ ਨਹੀਂ ਕੀਤੀ, ਪਹਿਲਾਂ ਜੋ ਹੈ ਤੁਸੀਂ ਬਾਜ ਦੀ ਵਰਤੋਂ ਦੇ ਨਾਲ ਵੱਟਾਂ ਨੂੰ ਸੰਘਣੇ ਕਰਨਾ ਸਿੱਖੋ, ਉਸ ਦੇ ਬਾਅਦ ਹੀ ਜੋ ਹੈ ਸੂਈ ਦੀ ਵਰਤੋਂ ਕਰੋ। ਕਿਉਂਕਿ ਸੂਈ ਦੀ ਵਰਤੋਂ ਜੇ ਤੁਸੀਂ ਪੈਂਦੇ ਹੀ ਸੂਈ ਦੀ ਵਰਤੋਂ ਕਰਨੀ ਚਾਲੂ ਕਰ ਦਿੱਤੀ ਤਾਂ ਹੋ ਸਕਦਾ ਤੁਸੀਂ ਪੱਗ ਵੀ ਆਪਣੀ ਫਾੜ ਕੇ ਬੈਠ ਜਾਓ। ਇਸ ਕਰਕੇ ਆਰਾਮ ਦੇ ਨਾਲ, ਹੁਣ ਇਹ ਵਾਲੀ ਜਗ੍ਹਾ 'ਤੇ ਦੇਖੋ ਕੱਪੜਾ ਭਾਰਾ ਹੋਣ ਕਰਕੇ ਇਹ ਵਾਲੀ ਜਗ੍ਹਾ 'ਤੇ ਥੋੜ੍ਹਾ ਜ਼ੋਰ ਦੇ ਨਾਲ ਤੁਸੀਂ ਫੇਰ ਸਕਦੇ ਹੋ ਸੂਈ, ਪਰ ਜ਼ਿਆਦਾ ਜ਼ੋਰ ਦੀ ਨਾਲ ਵੀ ਨਾ ਫੇਰਨਾ। ਇਹ ਵਾਲੀ ਜਗ੍ਹਾ 'ਤੇ ਕੱਪੜਾ ਵੱਧ ਹੋਣ ਦੇ ਕਾਰਨ ਇਹ ਵਾਲੀ ਜਗ੍ਹਾ 'ਤੇ ਵੱਟ ਵੀ ਜ਼ਿਆਦਾ ਪੈਂਦੇ ਨੇ, ਇਹ ਗੱਲ ਜਿਹੜੀ ਯਾਦ ਰੱਖਣਾ। ਅਤੇ ਇਹ ਵਾਲੀ ਜਗ੍ਹਾ 'ਤੇ ਜੇ ਤੁਸੀਂ ਵੱਟਾਂ ਦੇ ਵਿੱਚ ਡਿਟੇਲਿੰਗ ਥੋੜ੍ਹੀ ਜ਼ਿਆਦਾ ਦੇ ਸਕਦੇ ਹੋ ਤਾਂ ਦੇ ਲਓ ਜ਼ਰੂਰ। ਇਸ ਦੇ ਨਾਲ ਜਿਹੜੀ ਤੁਹਾਡੀ ਵੱਟਾਂ ਵਾਲੀ ਸਾਈਡ ਹੈ ਉਹ ਵੀ ਵਧੀਆ ਦਿਖਾਈ ਦਿੰਦੀ ਹੈ। ਸੋ ਸ਼ੇਪ ਜਿਹੜੀ ਮਰਜ਼ੀ ਹੋਵੇ, ਪਟਿਆਲਾ ਹੋਵੇ, ਸੈਮੀ ਪਟਿਆਲਾ ਹੋਵੇ, ਮੋਰਨੀ ਹੋਵੇ, ਇਹ ਮੈਟਰ ਨਹੀਂ ਕਰਦਾ। ਅੱਜ ਦੀ ਵੀਡੀਓ ਦਾ ਟੌਪਿਕ ਸਿਰਫ ਸਾਡਾ ਇਹ ਸੀ ਕਿ ਜਿਹੜੇ ਵੱਟ ਹੈ ਉਹ ਕਿਵੇਂ ਸੰਘਣੇ ਕਰਨੇ ਨੇ। ਮੈਂ ਉਮੀਦ ਕਰਦਾ ਕਿ ਅੱਜ ਦੀ ਵੀਡੀਓ ਤੁਹਾਡੇ ਲਈ ਕਾਰਗਰ ਸਾਬਿਤ ਹੋਵੇਗੀ। ਆਪਣੇ ਵੈਲਿਊਬਲ ਕਮੈਂਟ ਜ਼ਰੂਰ ਦੇਣਾ। ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਸਕਰੀਨ ਦੇ ਉੱਪਰ ਵੀ ਲਿਖਿਆ ਹੈ ਮਾਨ ਖੁਦ, ਜੋ ਕਿ ਮੇਰਾ ਇੰਸਟਾਗ੍ਰਾਮ ਦਾ ਅਕਾਊਂਟ ਹੈ। ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਵੀਡੀਓ ਨੂੰ ਚੰਗੀ ਲੱਗੀ ਲਾਈਕ ਕਰ ਦਿਓ, ਨਹੀਂ ਚੰਗੀ ਲੱਗੀ ਡਿਸਲਾਈਕ ਕਰ ਦਿਓ। ਸ਼ੇਅਰ ਵੱਧ ਤੋਂ ਵੱਧ ਕਰਨਾ, ਕਮੈਂਟ ਜ਼ਰੂਰ ਕਰਨਾ ਵੈਲਿਊਬਲ। ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।